दिस इज़ पनीर मेकर मोल्ड। ये पनीर बनाने लिए आपां बनाया करदा ही। इहदी कॉस्ट ज़्यादा तो ज़्यादा $3-4 आई है। दिस इज़ होम मेड पनीर, इंडियन कर्ड चीज़। इहनू आपां कट के दिखाने हैं। दिस पनीर इज़ वेरी वेरी सॉफ्ट, एक्स्ट्रा सॉफ्ट। Big pieces. This is 9 by 9 inches, so really big mold. ये बड़ा क्रीमी क्रीमी चीज़ बनया है। ये तुसीं आप किसी कोलों भी बनवा सकते हैं, आप भी बना सकते हैं। आपां प्लाईवुड लई है। दिस इज़ प्लाईवुड, 3.5 inches दूजी बोडवा, जिन्हों आपां बाला जिहा भी कहने हैं। ये 3.5 inch by 1 inch वा। ओके, आई एम मेकिंग 10 inches, देन आई डिसाइडेड टू 9 inches फॉर फैमिली ऑफ 7। 9 inches इज मोर देन एनफ। इफ यू वांट यू कैन मेक 6 inches इफ यू डोंट ईट दैट मच पनीर। ये 8 लीटर दुध तो लैके 12 लीटर दुध तक पनीर बन जाता, 12 तो भी ज़्यादा ही, 15 लीटर तक। तो जे तुसी 2-3 लीटर का बनाने हैं फिर थानू 6 इंच का बहुत ज़्यादा है। दिस द सैकेंड बोर्ड आई एम कटिंग लिटल बिट स्मॉलर, 8.8। पहला आप 9 इंच का बनाया सी ते हुण 8.8। दिस इज द सैकेंड बोर्ड आई एम कटिंग। सिंपल आरी दे नाल कट रहे हैं, हैंड सॉ। ओके, वी हैव 2 बोर्ड्स आउट ऑफ दिस प्लाईवुड। 1 इज स्मॉलर देन द अदर 1, यू कैन सी हियर, नॉट टू स्मॉल। ओके, माय हेल्पर इज हियर, ही इज डिलेइंग द टाइम, ही इज डिलेइंग मी डूइंग स्टफ। ओके, हियर वी गो। Now we're gonna take the bigger part, ਵੱਡਾ ਹਿੱਸਾ ਜਿਹੜਾ ਇਹ ਲਵਾਂਗੇ। Mark the wood and then 2 millimeter bigger than the other one, 2 to 3 millimeter, and now we're gonna cut this in 2 equal pieces. ਹੁਣ ਆਪਾਂ ਦੂਜਾ ਪੀਸ ਵੀ ਕੱਟ ਲੈਂਦੇ ਹਾਂ, ਬਰਾਬਰ ਹੀ ਕੱਟਣਾ ਇਹ ਵੀ ਪਹਿਲੇ ਪੀਸ ਦੇ। ਓਕੇ, ਡਾਂਸ ਟਾਈਮ। ਹੁਣ ਆਪਾਂ ਨੇ ਇਸ ਤਰੀਕੇ ਨਾਲ ਕੱਟ ਲਿਆ ਆਪਣੇ ਇਹ ਇਸ ਤਰੀਕੇ ਨਾਲ। ਓਕੇ, ਆਮ ਗੋਇੰ ਟੂ ਪੁੱਟ ਬੋਥ ਟੁਗੈਦਰ ਐਵਰੀਥਿੰਗ ਐਂਡ ਦੈਨ ਮਾਰਕ ਇਟ ਅਪ। ਹੁਣ ਆਪਾਂ ਇਹ ਵੀ ਕੱਟ ਲੈਂਦੇ ਹਾਂ। ਇਹ ਤੀਸਰਾ ਪੀਸ ਜਿਹੜਾ ਆ ਇਹ ਦੋਨਾਂ ਪੀਸਾਂ ਦੀ ਚੌੜਾਈ ਵਿੱਚ ਐਡ ਕੀਤੀ ਹੋਈ ਹੈ। ਇਸ ਤਰੀਕੇ ਨਾਲ ਇਹਨੂੰ ਵੀ ਕੱਟ ਲੈਂਦੇ ਹਾਂ। ਮਿਹਨਤ ਥੋੜ੍ਹੀ ਜਿਹੀ ਆਉਂਦੀ ਆ, 1/2 ਘੰਟੇ ਤੋਂ ਪਹਿਲਾਂ ਪਹਿਲਾਂ ਬਣ ਗਿਆ ਸੀ ਇਹ। ਇਹਨੂੰ ਇਸ ਤਰੀਕੇ ਨਾਲ ਫਿੱਟ ਕਰਨਾ ਆ। ਆਹ ਛੋਟੂ ਮੇਰਾ ਖਿੱਚੀ ਜਾਂਦਾ ਪਰਿਓ। ਹੁਣ ਮੈਂ ਇੱਥੇ ਗੱਬੇ ਜਿਹੇ ਨਿਸ਼ਾਨ ਲਾ ਲਏ ਆ, ਇਨ ਦਾ ਮਿਡਲ, ਮਾਰਕਅਪ ਇਨ ਦਾ ਮਿਡਲ। ਇਸ ਤਰੀਕੇ ਨਾਲ ਸ਼ੇਵ ਕਰ ਲੈਂਦੇ ਇਹਨਾਂ ਨੂੰ। ਆਮ ਮੇਕਿੰਗ 3 holes ਇਨ ਦਾ ਲਾਰਜਰ ਵਨਸ। ਇਹ ਵੱਡੇ ਪੀਸ ਜਿਹੜੇ ਉਹਨਾਂ ਦੇ ਵਿੱਚ ਹੋਲ ਕਰ ਰਿਹਾ ਹਾਂ, ਅਤੇ ਆਪਾਂ ਇਹਨਾਂ ਨੂੰ ਇਸ ਲੱਕੜ ਦੀ ਮਦਦ ਦੇ ਨਾਲ, ਹੈਲਪ ਵਿਦ ਅਨਦਰ ਵੁੱਡ, 90 degree ਰੱਖ ਕੇ ਤਾਂ ਕਿ ਸਕੁਏਅਰ ਰਹੇ ਪੂਰਾ ਆਪਣਾ। ਆਈ ਐਮ ਯੂਜ਼ਿੰਗ ਵਟ ਐਵਰ ਇਜ਼ ਲੈਫਟ ਓਵਰ, ਸੋ ਦੀਸ ਸਕਰੂਜ਼ ਆਰ ਲੈਫਟ ਓਵਰ ਫਰੋਮ ਦਾ ਅਦਰ ਵਰਕ, ਆਈ ਥਿੰਕ ਇਟ ਵਾਜ਼ ਅ ਕੰਕਰੀਟ ਸਮਥਿੰਗ।
ओके, मेक श्योर दिस इज स्क्वेयर। आप हुण इत्थे एंगल यूज कर लांगे 90 डिग्री वाला, तां कि अपना जिहड़ा इह जगाड़ आ इह स्क्वेयर दे विच ही बने। इहदी हैल्प दे नाल इक तरफ सारा कुछ फड़ के फिर इहनूं शुरू कर लांगे। बाकी भी स्क्रू कस देंगे, दो दो हो रहे हैं, एक साइड ते दो। इसी मगर ये नाल अपना फिर 90 डिग्री ते रखना है, स्क्रू कट गया है, देखते हैं जो बची हुई लग गई है कोई। एज आई सेड आई एम यूजिंग ओनली लेफ्ट ओवर स्टफ सो देयर इज नो कॉस्ट टू मी। ओके, नाउ आवर 90 degree square is done. ਪਸਤਾ ਦੇਖਾ ਲੈ ਇੱਧਰ ਨੂੰ ਹੁਣ ਆਪਾਂ ਚਲੋ ਪਹਿਲਾਂ ਤੁਸੀਂ ਕੱਸ ਲਓ, ਹੋ ਗਿਆ, ਚਲੋ ਹੁਣ ਪਰੇ ਹੋ ਜਾਓ। ਹੁਣ ਆਪਾਂ ਕਰ ਲਈਏ, ਹੁਣ ਆਪਾਂ ਇਸ ਤਰੀਕੇ ਨਾਲ ਜਿੰਨੀ ਵੀ ਉਹਦੀ ਪੂਰੀ ਚੌੜਾਈ ਆ ਉਹਨਾਂ ਉਹਨਾਂ ਕੱਟ ਲੈਂਦੇ ਹਾਂ। ਦਿਸ ਇਜ ਟੂ ਸਮਾਲਰ ਪੀਸਿਸ for the whole length. I ran out of big screws so I have to do this. ਥੋੜ੍ਹਾ ਜਿਹਾ ਹੋਲ ਕਰਨੀ ਪੈਣੀ ਤਾਂ ਕਿ ਸਕਰੂ ਜਿਹੜੇ ਉਹ ਕੱਸ ਹੋ ਜਾਣ। ਜੇ ਤੁਹਾਡੇ ਕੋਲ ਲੌਂਗਰ ਸਕਰੂ ਹੈਗੇ ਆ ਫਿਰ ਤਾਂ ਛੇਦ ਹੀ ਕਰਕੇ ਆਪਾਂ ਕੱਸ ਲੈਣਾ ਸੀ। ਨਾਓ ਮੇਕਿੰਗ ਅ ਹੋਲ ਬੰਚ ਆਫ ਹੋਲਸ, ਦਾ ਹੋਲਸ ਯੂ ਕੈਨ ਡੂ ਇਨ ਸਟਰੇਟ ਲਾਈਨਸ ਔਰ ਜਸਟ ਡੂ ਇਟ ਦਾ ਵੇ ਆਈ ਐਮ ਡੂਇੰਗ ਲੇਜ਼ੀ ਥਿੰਗ। चलो हुण अपना ना ये तैयार हो गया, थले भी ये बन गया आ उपरों इस तरीके दे नाल जिहदे उपर आपां वेट देना है। वी गॉट टू बोर्ड्स, आई एम पुटिंग सम ऑयल, इहनूं ऑयल रब कर दिंदे आ तां कि पानी दे नाल खराब ना होवे। इह रब सम ऑयल सो दैट वे वाटर इज ड्रिपिंग ईजली एंड इट्स नॉट गोइंग इन टू द वुड। नाउ आई एम गोइंग टू एड 2 gallons ऑफ मिल्क, heat up, add water to 4 ounces of vinegar. I'm adding them, filling up with the water, so we have diluted it. 4 ounces vinegar use karange apan 8 liter dudh de layi. Ede vich vinegar de vich main pani pa liya aa. Once the milk is boiled we gonna turn off the heat. Jadon dudh ubal janda aa heat nu off kar dena aa, ਪਿਆ ਉੱਪਰ ਹੀ ਆ ਚੁੱਲ੍ਹੇ ਦੇ, ਅਤੇ ਇਹਦੇ ਵਿੱਚ ਹੌਲੀ ਹੌਲੀ ਮਿਕਸ ਕਰਨਾ ਹੈ ਜਿਹੜਾ ਆਪਣਾ 4 ounces ਆਪਾਂ ਲਿਆ ਹੈਗਾ ਆ ਵਿਨੇਗਰ, ਉਹਦੇ ਵਿੱਚ ਮੈਂ ਪਾਣੀ ਪਾ ਲਿਆ ਆ, ਪੂਰਾ ਗਲਾਸ ਭਰ ਲਿਆ ਪਾਣੀ ਦੇ ਨਾਲ। ਹੌਲੀ ਹੌਲੀ ਮਿਕਸ ਕਰਨਾ ਹੈ, ਮਿਕਸ ਲਿਟਲ ਬਾਏ ਲਿਟਲ, ਡੋ ਨਾਟ ਡਰੋਪ ਦਾ ਹੋਲ ਥਿੰਗ ਐਂਡ ਦੈਨ ਵੇਟ। ਇਟ ਵਿਲ ਟੇਕ ਲੰਗ ਅਰਾਊਂਡ 3 to 4 minutes ਟੂ ਕਰਡ ਅਪ ਦਾ ਮਿਲਕ, 3-4 ਮਿੰਟ ਲੱਗੇ ਕੱਟਣ ਨੂੰ। ਇਹਦੇ ਵਿੱਚ ਪਾ ਕੇ ਰਨ ਸਮ ਫਰੈਸ਼ ਵਾਟਰ ਸੋ ਦੈਟ ਵੇ ਇਜ਼ ਨਾਟ ਐਸਿਡਿਟੀ, ਬਈ ਵਿਨੇਗਰ ਦਾ ਸਵਾਦ ਨਹੀਂ ਹੈਗਾ ਵਿੱਚ। ਸੋ ਵੀ ਗੋਨਾ ਰਨ ਵਾਸ਼ ਇਟ ਲਿਟਲ ਬਿਟ ਬਿਕੋਜ਼ ਦੇਰ ਇਜ਼ ਅ ਲੋਟ ਆਫ ਵਿਨੇਗਰ ਇਨ ਇਟ। ਥੋੜ੍ਹਾ ਥੱਲੇ ਲੱਗ ਗਿਆ ਸੀ ਦੁੱਧ ਵੱਡੇ ਭਾਂਡੇ 'ਚ ਕਰਕੇ, ਹਿਲਾਉਣ 'ਤੇ ਵੀ ਥੱਲੇ ਲੱਗ ਗਿਆ। ਆਹ ਸਾਫ਼ ਕਰ ਦਿੰਦੇ ਵਿੱਚੋਂ ਜਿਹੜਾ ਮਾੜਾ ਮੋਟਾ ਪੱਟ ਹੋ ਗਿਆ ਸੀ ਥੱਲੇ ਗਲਤੀ ਨਾਲ। ਓਕੇ, ਨਾਓ ਵੀ ਗੋਨਾ ਟੇਕ ਇਟ ਟੂ ਆਊਟਸਾਈਡ। ਇਹ ਆਪਣਾ ਪਨੀਰ ਆ, ਬਿਲਕੁਲ ਵਧੀਆ ਬਣਿਆ ਹੋਇਆ। ਓਕੇ, ਜਸਟ ਲਾਈਕ ਦਿਸ ਵੀ ਆਰ ਗੋਇੰਗ ਟੂ ਫਿਕਸ ਇਟ ਲਿਟਲ ਬਿਟ। ਇਹਨੂੰ ਆਲੇ ਦੁਆਲੇ ਨੂੰ ਕਰ ਦਿੰਦੇ, ਪਹਿਲਾਂ ਫਿਕਸ ਕਰ ਦਿੰਦੇ ਸਾਰੇ ਪਾਸੇ, ਪਨੀਰ ਨੂੰ ਵੀ ਇੱਧਰ ਉੱਧਰ ਬਰਾਬਰ ਜਿਹਾ ਕਰ ਦਿੰਦੇ ਹਾਂ। ਜਦੋਂ ਆਪਣਾ ਪਨੀਰ ਬਰਾਬਰ ਜਿਹਾ ਹੋ ਗਿਆ ਸਾਰੇ ਪਾਸੇ, ਫਿਰ ਇਹਦੇ ਉੱਪਰ ਇੱਕ ਹੀ ਲੇਅਰ ਦੇਣੀ ਹੈ ਕੱਪੜੇ ਦੀ, ਤਾਂ ਕਿ ਉਹ ਜਿਹੜੀ ਗੱਠ ਜਿਹੀ ਨਹੀਂ ਬਣ ਜਾਂਦੀ ਜਦੋਂ ਅਸੀਂ ਕੱਪੜੇ ਦੇ ਵਿੱਚ ਰੱਖ ਦਿੰਦੇ ਹਾਂ, ਵੱਡੀ ਸਾਰੀ ਗੱਠ ਜਿਹੀ ਨਜ਼ਰ ਆਉਂਦੀ ਰਹਿੰਦੀ ਵਿੱਚ, ਫਿਰ ਉਨਾ ਕੁ ਪਨੀਰ ਵੱਡਾ ਛੋਟਾ ਹੋ ਜਾਂਦਾ, ਕੋਈ ਜਿਗਾੜ ਜਿਹਾ ਨਹੀਂ ਬਣਦਾ। ਵਿਦ ਦਿਸ
The paneer comes really, really well. You need a lot of weight on it. ਪਹਿਲਾਂ ਪਾਏ ਦੇ ਉੱਪਰ ਸੈਕਿੰਡ ਵਾਲੀ ਜਿਹੜੀ ਕੱਟਿਆ ਸੀ ਪੀਸ ਲਾਈਕ ਦਿਸ ਐਂਡ ਦੈਨ ਮੈਂ ਗੋਇੰਗ ਟੂ ਪੁੱਟ ਸਮ ਬ੍ਰੇਕ ਔਨ ਇਟ ਐਂਡ ਦੈਨ ਐਨ ਅਦਰ ਹੈਵੀ ਬ੍ਰੇਕ ਔਨ ਇਟ ਇਸ ਤਰੀਕੇ ਨਾਲ ਆਪਾਂ ਪਨੀਰ ਬਣਾ ਲਿਆ ਹੈ ਆਪਣਾ ਲੀਵ ਇਟ ਫੋਰ 6 ਆਵਰ ਮੋਰ ਯੂ ਲੀਵ ਬੈਟਰ ਦਾ ਚੀਜ਼ ਚਲੋ ਹੁਣ ਆਪਣਾ ਬਣ ਗਿਆ ਨੱਚ ਲਈਏ ਥੋੜ੍ਹਾ ਜਿਹਾ ਚੱਲ ਚੱਲ ਪਾਲਾ ਭੰਗੜਾ ਕੋਈ ਗੱਲ ਨਹੀਂ ਆਹ ਲਓ ਜੀ ਭੰਗੜਾ ਪੈ ਗਿਆ ਹੈਪੀ ਹੋ ਗਏ ਹਾਂ ਅਸੀਂ ਪਨੀਰ ਬਹੁਤ ਵਧੀਆ ਬਣ ਗਿਆ ਮੋਲਡ ਵੀ ਬਣ ਗਿਆ ਇਹ ਭੰਗੜਾ ਪਤਾ ਨਹੀਂ ਕਿਹੜੇ ਸਟਾਈਲ ਦਾ ਆ ਚਲੋ ਹੁਣ ਭੱਜ ਕੇ ਜਾ ਕੇ ਗੇੜਾ ਦੇ ਦਿਓ ਓਕੇ ਨਾ ਆਈ ਐਮ ਗੋਇੰਗ ਟੂ ਚੈੱਕ ਅਵਰ ਚੀਜ਼ ਪਨੀਰ ਹੁਣ ਆਪਾਂ ਇਹਨੂੰ ਰਿਮੂਵ ਕਰ ਦਿੰਦੇ ਹਾਂ ਦੇਖੋ ਆਪਣਾ ਪਨੀਰ ਪਹਿਲਾਂ ਵੀ ਦਿਖਾਤਾ ਸੀ ਵੀਡੀਓ ਦੇ ਵਿੱਚ ਇਹਨੂੰ ਸਿਰਫ ਇਸ ਤਰੀਕੇ ਨਾਲ ਇੱਕੋ ਵਾਰੀ ਕੱਪੜਾ ਉੱਪਰ ਦਿੱਤਾ ਸੀ ਕੋਈ ਗੱਠ ਗੁੱਠ ਨਹੀਂ ਬਣਾਈ ਇਹਦੀ ਕੱਪੜਾ ਤਾਂ ਦਿੱਤਾ ਸੀ ਤਾਂ ਕਿ ਜਿਹੜੀ ਵੋਡੋ ਟੱਚ ਨਾ ਕਰੇ ਆਹ ਮੁੰਡੇ ਨੇ ਜਿਹੜਾ ਰੰਗ ਲਾਤਾ ਸੀ ਮੇਰੇ ਨੇ ਉਹ ਰੰਗ ਵੀ ਪਨੀਰ 'ਚ ਆ ਗਿਆ ਕੋਈ ਗੱਲ ਨਹੀਂ 1 ਇੰਚ 3/4 ਇੰਚ ਵਿਦ 8 ਲੀਟਰ ਆਫ ਮਿਲਕ 8 ਲੀਟਰ ਦੁੱਧ ਦੇ ਨਾਲ ਇਹ 9x9 ਦਾ 3/4 ਇੰਚ ਦਾ ਬਣਿਆ ਆ So if you like my video, please subscribe and share. Press the bell icon. I am going to make a lot of different kind of paneers now in a long run.